मेरे वालों थानू सारे नू प्यार भरी सत श्री अकाल। लो जी मेरी ड्राइविंग लाइसेंस का स्कूल चल रहा इधर पूरा, तो बच्चे मैं वीडियो भी देख रहा कट कट के। हाले टाइम हैगा थोड़ा जिहा, इंडिया तो पेपर मंगाना पैना। एक्सपीरियंस सर्टिफिकेट किहड़ा सी दस रहा था वो, चल मैं एक प्रोपर वीडियो बनाऊंगा भी वास्ते क्या करना पैना। जो तुम इतने टूरिस्ट वीजे पर या वर्क वीजे पर आते हैं क्या प्रोसैस, वो आने वाले टाइम दसूंगा। पहला मैं पूरा कर लिया तो फिर दसूंगा मैं, ठीक है जी। तो अज शॉपिंग नहीं ग्रोसरी। अच्छा ग्रोसरी करनी है। ग्रोसरी मीन होता भी घर के सौदे पत्ते लेने जाना। ग्रोसरी शॉपिंग। हां ग्रोसरी पे शॉपिंग। ग्रोसरी शॉपिंग। ग्रोसरी शॉपिंग डबल कर लो। अच्छा शॉपिंग करनी है, चलो ग्रोसरी एंड शॉपिंग। ग्रोसरी एंड शॉपिंग, पहला ग्रोसरी फिर शॉपिंग फिर पार्किंग जी, फिर घूमना फिरना जी। चलो फिर उठो आके पढ़ते हैं। फिर तो मैं सवेर दे लगे हां, पढ़ाई बंद हो गया, बदल भी हो चलिया हूँ थोड़ा थोड़ा मौसम में बदल होंगे बच्चे कुछ होंगे बच्चे मौसम बदलता रहा। तो वो मेरी एनक दे दी थोड़ा बाहर जराबा लै जी मेरिया वो दे दो। मेरे इधर शूज बाहर पे है मेरे, इधर पे है वो पे उधर बाहर तो बड़ा सेक जा लिया जी उतरी इतने पा के जरा बंद बाहर पा ला कि मैं थले मैट गंदे ना हो जाए। हाँ जी पर्स भी आ भी लो पर्स भी आ जरा ठीक है शुक्रिया। हूँ मैं यह जहाँ रहे ना मौसम तो पन निकले बस वो बदल जहाँ आने लग गए। हाँ जी बदल आने लग गए मैं वो देखो ऊपर मीह पाऊगा मीह। लो जी ये हूँ आ पुछन लग्या उत्थे थले पिया तो इतों चुकया मैं देख के, तो मैंने पूछ रहा सी पहला तैनू पता नहीं लग्या है बाद दसिया ने क्या क्या खोलने वास्ते बोतल बोतल नहीं बीड़ा खोलने वास्ते जिदा पहला पंजाबी प्योर पंजाबी बोले थे इन्हें जो आए जी होंगे ढक्कन नहीं होंगे इन्हें फस जाना आह पा के ढक्कना फिर उपर खिचो पंप कर लेना है वाइन का वाइन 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 खोलने वास्ते जो वाइन के ढक्कन नहीं होंगे खोलने वास्ते होंगे स्पैशल चलिए चलो फिर चलो गड्डी स्टार्ट खड़ी अपनी। अच्छा गड्डी की आवाज़ आ रही है नहीं वैसे हूँ जाना जाना मैं सीख रहा वो सामने नो पार्किंग का सैन बनया भी सैड ए सैड पार्किंग नहीं कर सकते ए सैड पार्किंग जो तीर का निशान बने जी सैड पर सैड कर सकते दूजी सैड नहीं कर सकते वो सामने आ गया अपना स्टॉप सैन आ गया वो दोनों सैड नहीं कर सकते ना। हाँ जी वो जो अगर पार्किंग सैन वो जो साइकिल वाला क्या डिसलाइन साइकिल। अच्छा जी छोटी लाइन साइकिल वाली ना डायमंड जी लाइन बनी है। हाँ हाँ ठीक है ठीक है चल पेना कलियर कर दूंगा तो बड़ी गल नहीं सैन ने सीख ले सारे दूजे का थोड़ा कन्फ्यूजिंग है चलो देखते हैं क्योंकि फिर तुम दोबारे दे सकते पेपर $16 फीस है वही मैं एक वीडियो देख रहा था भी उसी दिन तुम फिर दोबारे लाइन च लगो तो $16 दो पेपर दो जिन्हें 40 क्वेश्चन कहते अपने 40 क्वेश्चन होने जिद पहला 20 नंबर का पेपर आना एक 20 नंबर का फिर आना वो थोड़े 16 पास होने चाहिए है 16 पास मानते हैं वो सामने वो रेड लाइट है पता भी जो लाइट आऊंगी अपने खड़ना ही खड़ना ये तो एडा औखा सैन है पता लग जाना जो चौथा चार हो गए आ जो आ दो बने इधर है ना। हाँ जी इधर इधर हाँ जी उपर वाला कहता हो भाजी जरा उपर वाला पार्क भी नहीं कर सकते दूजे बने भी नहीं गड्डी खड़ी कर सकते ना वो दोनों पार्किंग रही है कि नहीं दो सैन जड़े बने इधर इधर वो उधर लंघ गया भाई मड़ी मड़ी चीज़ें सीखनिया पैनिया बई हूँ कम चल रहे अगे और देखो जरा लेटा ए लाइन चल जाना अपने ठीक है ठीक है ठीक है ठीक है ए सैन तो पता लगे जाता बंद तकरीबन क्योंकि फिर भी चलो छोटे छोटे जो नहीं पता लगते है गल तो वो फिर साइकिल वाला सैन भी डिसलाइन भी साइकिल वो छोटे वाली लाइन चल सकता है भी पार्किंग दोनों सैड खड़ा नहीं सकते वो जो सैन लंघ गया। हाँ पिछले पता लग लग ही पता सूँ ठीक है थोड़ा लाइसेंस दवाई देना पैना ही
ਜੇ ਮੈਂ ਤਾਂ 100 ਡਾਲਰ ਫੀਸ ਆ ਭਾਜੀ ਉਹਦੀ ਲਾਇਸੈਂਸ ਦੀ ਹਾਂਜੀ ਤਾਂ 2 ਹਫ਼ਤੇ 'ਚ ਬਣ ਕੇ ਆ ਜਾਂਦਾ ਘਰਾਂ 90 ਅੱਛਾ 90 90 ਡਾਲਰ फीस देनी पैनी ਫੀਸ ਦੇਣੀ ਪੈਣੀ ਹੈ ਜੀ ਹਰੇਕ ਵਾਰੀ ਫਿਰ ਉਹ ਚੈੱਕ ਰੋਡ ਟੈਸਟ ਆ ਜਾਣਾ ਤੁਹਾਡਾ ਹੁਣ ਜਿਹੜੇ ਤੁਸੀਂ ਪੇ ਕਰੋਗੇ ਅਸੀਂ ਪੇ ਕਰਨਾ ਦੇਖੀ ਟਰਾਈ ਲਾ ਕੇ ਫਿਰ ਚੱਲ ਦੇਖ ਲਾਂਗੇ ਹਲੇ ਪਰ ਜੇ ਅਪਾਇੰਟਮੈਂਟ ਮਿਲੂਗੀ ਤਾਂ ਫਿਰ ਆਣਾ ਅਪਾਇੰਟਮੈਂਟ ਲੈਣੀ ਪੈਣੀ ਉਹ ਤਾਂ ਬਿਨਾਂ ਅਪਾਇੰਟਮੈਂਟ ਨਾ ਜਾ ਸਕਦੇ ਉਹ ਦੇਖੋ ਨਾ ਕਦੋਂ ਦੀ ਅਪਾਇੰਟਮੈਂਟ ਲੈਣੀ ਲਓ ਜੇ ਤੇ ਸਾਰੇ ਆ ਗਰੋਸਰੀ ਸਟੋਰੇ ਵਿੱਚ ਹੋਰ ਵੀ ਹੈਗੇ ਆ ਇਹਦਾ ਹਾਂਜੀ ਇਹਨਾਂ ਦਾ ਅਲੱਗ-ਅਲੱਗ ਤਰ੍ਹਾਂ ਦੇ ਆ ਇੱਥੇ ਜੇ ਮੈਨੂੰ ਇਹ ਦੱਸੋ ਵੀ ਹੁਣ ਮੈਂ ਅੰਗਰੇਜ਼ ਬਣਿਆ ਹੋਣਾ ਹਾਂਜੀ ਅਸੀਂ ਜੇ ਤੁਹਾਨੂੰ ਸਮਝਾਉਣਾ ਇਹਦਾ ਇਹ ਦੱਸ ਮੈਨੂੰ ਅੱਛਾ ਜੀ ਤੁਹਾਨੂੰ ਸਮਝਾਇਆ ਨਹੀਂ ਆ ਨਾ ਨਾ पहले टेस्ट क्लीयर कर जावा बार बार आना ना पवे फिर ये कोशिश है हम भैन की चलिए शाम तक भी मी अपने पवा देना अच्छा अमेरिका तो आए अंब अमेरिका वाले अंब एक तुम मैं होर दसदा इतने ना केले दर्जन के हिसाब नाल मिलते इतने केले ना किलों के हिसाब नाल मिलते हैं ना 60 पैसे रुपए किलो है ना पाउंड एल वी पाउंड च है ना ਕਿਲੋਆਂ ਚ ਮਿਲਦੇ ਇਹ ਵੀ ਐ ਦਰਜਣਾ ਜੀ ਇੱਕ ਦਰਜਾ ਦੋ ਦਰਜਾ ਹਾਂ ਪਾਉਂਡ ਚ ਮਿਲਦੇ ਆ ਇੱਥੇ ਤਾਂ ਹਰ ਇੱਕ ਚੀਜ਼ ਪਾਉਂਡ ਦੀ ਹੈ ਹਾਂ ਹਾਂ ਪਾਉਂਡ ਚ ਠੀਕ ਇੱਥੇ ਕਿਲੋਆਂ ਚ ਨਹੀਂ ਪਾਉਂਡ ਚ ਜ਼ਿਆਦਾ ਚੱਲਦੀ ਹੈ ਇਹ ਬਹੁਤ ਤਰ੍ਹਾਂ ਦੇ ਬ੍ਰੈਡ ਰੋਟੀਆਂ ਜਿੱਦਾਂ ਦੀ ਤੁਹਾਨੂੰ ਪਸੰਦ ਆ ਨਾਨ ਬਸ ਸਿਰਫ ਗਰਮ ਕਰਨੇ ਆ ਰੈਪ ਜਿਹੜੇ ਬਣ ਜਾ ਰੈਪ ਜਿਹੜੇ ਤਾਂ ਵਿੱਚ ਮਿਕਸ ਕਰਕੇ ਉਹ ਬਣਾ ਲੈਂਦੇ ਆ ਕਿੱਡਾ ਬੜਾ ਮੁਰਗਾ ਪਾ ਇੱਕ ਦਿਨ ਬਣਾਉਣਾ ਸੀ ਮੁਰਗਾ ਵੀ ਪੰਜਾਬੀ ਸਟਾਈਲ 'ਚ ਮੁਰਗਾ ਬਣਾ ਕੇ ਵੀਡੀਓ ਬਣਾ ਕੇ ਪਾਵਾਂਗੇ ਇੱਥੇ ਉਹ ਇੱਕ ਅੱਧੇ ਦਿਨ 'ਚ ਥੋੜ੍ਹੀ ਠੰਡ ਜਿਹੀ ਹੋ ਜਾਵੇ ਮੌਸਮ ਠੰਡਾ ਹੋ ਜਾਵੇ ਥੋੜ੍ਹਾ ਜਿਹਾ ਫਿਰ ਬਣਾਵਾਂਗੇ ਤਾਂ ਮੱਛੀ ਆ ਗਈ ਇੱਧਰ ਭਾਂਤ ਭਾਂਤ ਦੀ ਦਹੀਂ ਆਂਡੇ ਇੱਕ ਮੈਂ ਚੀਜ਼ ਦੇਖ ਰਿਹਾ ਇੱਥੇ ਨਾ ਰੇਟ ਦਾ ਜ਼ਿਆਦਾ ਕੋਈ ਐਡਾ ਡਿਫਰੈਂਸ ਨਹੀਂ ਹੈਗਾ ਜਿੱਦਾਂ ਆਪਣੇ ਇੰਡੀਆ ਵਿੱਚ ਕਿਸੇ ਚੀਜ਼ ਦਾ ਹਾਈ ਹੁੰਦਾ ਕਿਸੇ ਦਾ ਲੋਅ ਤਕਰੀਬਨ ਨੇ ਰੇਟ ਇੱਕ ਜਿਹੇ ਰੱਖੇ ਹੋਏ ਹਰੇਕ ਚੀਜ਼ ਦੇ ਸਿਮਲਰ ਕਿਸੇ ਦਾ ਹੈ ਜ਼ਿਆਦਾ ਹਾਈ ਪਰ ਨਹੀਂ ਪਰ ਹਰੇਕ ਚੀਜ਼ ਦਾ ਜ਼ਿਆਦਾ ਆ ਦੇਖੋ ਸਭ ਦੇ ਦੁੱਧ ਵਾਲੀ ਕੋਈ ਆਈਟਮ ਲੈਂਦੇ ਹੋ ਪਨੀਰ ਵਾਲੀ ਆਈਟਮ ਲੈਂਦੇ ਆ ਜ਼ਿਆਦਾ ਡਿਫਰੈਂਸ ਨਹੀਂ ਹੈਗਾ ਇੱਕੋ ਜਿਹੇ ਰੇਟ ਰੱਖੇ ਹੋਏ ਸਾਰਿਆਂ ਦੇ ਇਹ ਤਾਂ ਅੱਗੇ ਫਿਰ ਦੂਜਾ ਫ੍ਰੀਜ਼ ਵਾਲੇ ਮੀਟ ਆ ਜਿਹੜੇ ਫ੍ਰੀਜ਼ ਕੀਤੇ ਹੋਏ ਆ ਜਿਹਨਾਂ ਮੱਛੀ ਪਈ ਹੋਰ ਟਿੱਕੀਆਂ ਟੁੱਕੀਆਂ ਪਈਆਂ ਸਾਹਮਣੇ ਉਹ ਪੰਜ ਇਹ ਸਾਡੇ ਬਿਸਕੁਟ ਆ ਗਏ ਇੱਥੇ ਪਾਰਲੇ ਜੀ ਮਿਲਦੇ ਆ ਕਹਿੰਦਾ ਜਦ ਬਿਸਕੁਟ ਨੂੰ ਪਾਰਲੇ ਜੀ ਕਹਿ ਸਕਦੇ ਤਾਂ ਮੈਨੂੰ ਨਹੀਂ ਜੀ ਕਹਿ ਸਕਦਾ ਅਸੀਂ ਘਰ ਤੋਂ ਬੈਗ ਲੈ ਕੇ ਆਏ ਹੋਏ ਆ ਲਓ ਜੀ ਸਾਡੀ ਗਰੋਸਰੀ ਹੋਈ ਡਨ ਤੇ ਹੁਣ ਇੱਕ ਰਹਿ ਗਿਆ ਸਮਾਨ ਨਾ ਖਾਰਾ ਸੋਡਾ ਰਹਿ ਗਿਆ ਖਾਰਾ ਸੋਡਾ ਲੈਣੇ ਨੂੰ ਰਹਿ ਗਿਆ ਆਓ ਜੀ ਹਾਂ ਲਿਆਂਦਾ ਜੀ ਸਾਰਾ ਸਮਾਨ ਹੁਣ ਇਕੱਲਾ ਸਮਾਨ ਸਾਂਭਣਾ ਪੈਂਦਾ ਕਿੱਥੇ ਟਿਕਾਉਣਾ ਦੂਜੇ ਬੰਦੇ ਅੰਦਰ ਲਾਂਗੇ ਸਾਡੇ ਅਤੇ ਮੈਂ ਤਾਂ ਭਾਜੀ ਰਹਿ ਗਿਆ ਬਾਹਰ ਆ ਲਓ ਵੀ ਇਹ ਸਮਾਨ ਹੁਣ ਕਿਹੜੇ ਕਿਹੜੇ ਅੰਦਰ ਜਾਣਾ ਕਿਹੜੇ ਕਿਹੜੇ ਇੱਥੇ ਬਾਹਰ ਦੋ ਫਰਿੱਜ ਇੱਕ ਆਹ ਫਰਿੱਜ ਇੱਕ ਅੰਦਰ ਫਰਿੱਜ ਆ ਸਾਡੇ ਕੋਲ ਦੋਨੇ ਫਰਿੱਜ ਭਰ ਜਾਂਦੇ ਸਾਡੇ ਕਿੰਨਾ ਕਰਾਇਆ ਜੀ ਹੋਰ ਲਿਆ ਵੀ ਲਿਆ ਆ ਗਿਆ ਸਾਰਾ ਅੱਛਾ
ਬੇਬੇ ਦੇਖ ਲੈ ਕੈਨੇਡਾ ਗਿਆ ਆਦਤਾਂ ਵਿਗੜ ਗਈਆਂ ਕਾਫੀ ਪੀ ਰਹੀ ਹੈ ਕੋਲਡ ਕਾਫੀ ਕੋਲਡ ਕਾਫੀ ਮੈਨੂੰ ਵੀ ਕਰ ਦਿਓ ਤਿਆਰ ਆਪ ਤਾਂ ਅੰਦਰ ਕਿਸੇ ਸਮਾਨ ਲਾਉਣ ਲੱਗ ਗੱਡੀ ਚੋਂ ਠੀਕ ਹੈ ਵੈਰੀ ਗੁੱਡ ਲਓ ਜੀ ਅੱਜ ਮੇਰੇ ਭਾਣਜੇ ਆਈਆਂ ਹੋਈਆਂ ਆ ਤਿੰਨੇ ਮੇਰੇ ਭਾਣਜੇ ਬੈਠੀਆਂ ਇੱਧਰ ਮੇਰਾ ਭਾਣਜਾ ਬੈਠਾ ਤੇ ਬੜਾ ਚੰਗਾ ਲੱਗਿਆ ਰਿਸ਼ਤੇਦਾਰ ਮਿਲਣ ਆਏ ਆ ਤੁਹਾਨੂੰ ਕਿੱਦਾਂ ਲੱਗਿਆ ਠੀਕ ਹੈ ਤੈਨੂੰ ਕਿੱਦਾਂ ਲੱਗਿਆ ਭਾਈ ਠੀਕ ਹੈ ਠੀਕ ਹੈ ਠੀਕ ਚਲੋ ਠੀਕ ਹੈ ਖਾਓ ਪੀਓ ਫਿਰ ਹੁਣ ਮਾਮੀ ਦਾ ਵੀ ਹਾਲ ਚਾਲ ਪੁੱਛ ਲਓ ਆਪਣੀ ਦਾ ਕੋਲ ਬੈਠੀ ਪੁੱਛੋ ਹਾਲ ਚਾਲ ਹਾਂ ਮਾਮੀ ਦਾ ਹਾਲ ਚਾਲ ਠੀਕ ਹੈ ਨਾ ਇੱਧਰ ਸਾਡਾ ਪੀਜ਼ਾ ਅਤੇ ਉੱਧਰ ਬੱਚੇ ਪਾਰਟੀ ਸ਼ੁਰੂ ਹੋ ਗਈ ਹੈ ਰੱਜ ਰੱਜ ਕੇ ਖਾਣੇ ਪੀਜ਼ੇ ਪੀਜ਼ੇ ਬਹੁਤ ਆਏ ਹੋਏ ਆ ਆਪਾਂ ਵੀ ਖਾਈ ਜੀ ਫਿਰ ਪੀਜ਼ਾ ਫਿਰ ਇੱਧਰ ਵੀ ਲੈ ਲਓ ਪੀਸ ਜ਼ਿਆਦਾ ਹੀ ਆ ਸਾਡੇ ਕੋਲ ਜੇ ਘੱਟ ਗਏ ਇੱਧਰ ਚੱਕ ਲਓ ਪੀਸ ਲਓ ਭਾਈ ਹੁਣ ਚੱਲੇ ਸਾਰੇ ਬੱਚੇ ਘਰ ਨੂੰ ਆਪਣੇ ਆਪਣੇ ਆ ਜਾਓ ਹੁਣ ਆ ਜਾਓ ਹੁਣ ਹਨੇਰਾ ਹੁੰਦਾ ਰਾਤ ਦੇ 10:30 ਹੋ ਗਏ ਕਿਤੇ ਮੈਨੂੰ ਛੱਡ ਕੇ ਨਾ ਆਉਣਾ ਪਵੇ ਘੱਟ ਜਿਹੜੇ ਘੱਟ ਮੈਂ ਤਾਂ ਨਹੀਂ ਦੂਰ ਜਾਂਦਾ ਹੈਗਾ ਇਹਨਾਂ ਕੰਟਰੀ 'ਚ ਇਹੀ ਹੈ ਵੀ ਜਦੋਂ ਬੱਚੇ ਭਾਵੇਂ ਰਾਤ ਨੂੰ 2 ਵਜੇ ਘਰ ਆ ਜਾਣ ਭਾਵੇਂ 1 ਵਜੇ ਪਰ ਸੇਫਟੀ ਹੈ ਬੱਚਿਆਂ ਦੀ ਹੁਣ ਆਪੇ ਗੱਡੀ ਲੈ ਕੇ ਨਾ ਚਲੀ ਜਾਣਾ ਹਾਂ ਪੂਰੀ ਸੇਫਟੀ ਆ ਕੋਈ ਡਰ ਭੈ ਨਹੀਂ ਹੈਗਾ ਬਸ ਇੱਧਰ ਇਹ ਚੀਜ਼ ਦੀ ਸਭ ਤੋਂ ਵਧੀਆ ਹੈ ਨਾ ਭਾਜੀ ਵੀ ਭਾਵੇਂ ਬੱਚੇ ਨੂੰ ਰਾਤ ਨੂੰ 2 ਵਜੇ 3 ਵਜੇ ਘਰ ਜਿੱਦਾਂ ਮਰਜ਼ੀ ਨਹੀਂ ਜਿਹੜੇ ਪਿੱਛੋਂ ਇੱਦਾਂ ਵੀ ਹੈਗੇ ਜਿਹੜੇ ਰਾਤ ਨੂੰ 2-2, 3-3 ਵਜੇ ਕੰਮ ਜਾਂਦੇ ਹੋਣੇ ਕੋਈ ਰਾਤ ਨੂੰ ਵੀ ਕੰਮ ਪਰ ਜਾਂਦਾ ਕਿ ਨਹੀਂ ਕਿੰਨੇ ਵਜੇ ਗੱਡੀ ਕੁੜੀ ਚਲਾਊਗੀ ਸਾਡੀ ਗੁਰਪ੍ਰੀਤ ਹਾਂ ਸਿੱਖ ਲਈ ਗੱਡੀ ਆ ਕੇ ਚਲੋ ਬੈਠੋ ਗੱਡੀ ਰਹੋ ਗਿਆ ਹੁਣ ਚਲੋ ਬੈਠੋ ਅੰਦਰ ਆਉਂ ਮੈਂ ਆਉਂ ਤੁਹਾਡੇ ਕੋਲ ਹੁਣ ਉਹ ਕਿਤੇ ਚੰਨ ਕਰ ਲੈਣਗੇ ਮੈਂ ਫਿਲਾ ਲੈਣਾ ਇਹਨਾਂ ਨੇ ਅੰਦਰ ਕਹਿੰਦੀ ਦੇਖਿਆ ਗਰੁੱਪ ਦੇ ਚਲਾਉਂਦੀ ਆ ਓਕੇ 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 ਸਤਿ ਸ਼੍ਰੀ ਅਕਾਲ ਹੈਂ ਦੇਖ ਲਓ ਮੈਂ ਫਿਲਾਉਂਦੀ ਹਾਂ ਕਰ ਲੈਣਾ ਯੂ ਟਰਨ ਇੱਥੇ ਪੂਰੀ ਟ੍ਰੇਂਡ ਆ ਕੁੜੀ ਓਕੇ ਬਾਏ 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 ਹਾਂ ਰਾਤ ਨੂੰ ਸਾਨੂੰ ਆਹ ਵੀ ਕੰਮ ਕਰਨੇ ਪੈਂਦੇ ਆ ਇੱਕ ਰਹਿ ਗਿਆ ਤਾਂ ਦੂਜਾ ਕੰਟੇਨਰ ਵੀ ਲਿਆਵਾਂ ਜੀ ਦੂਜਾ ਮੈਂ ਲੈ ਕੇ ਆਉਂਦਾ ਜੀ ਇੱਕ ਉਹ ਉਹ ਨਹੀਂ ਲੈ ਕੇ ਆਉਣਾ ਅੱਛਾ ਨੈਕਸਟ ਵੀਕ ਠੀਕ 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 ਗੱਡੀ ਖੜਾਉਣੀ ਕਿ ਗੱਡੀਆਂ ਬਾਹਰ ਨਿਕਲੀਆਂ ਇਹ ਐਨ ਪੂਰੇ ਉਹਦੇ ਨਾਲ ਖੜਾਉਣੇ ਪੈਣੇ ਸਾਨੂੰ